आजकल देश के नौजवान अपना देश छोड़कर विदेश जाकर बस रहे हैं, लेकिन कुछ लोग गलत एजेंट्स के हाथ लगकर अपनी जान दांव पर लगा लेते हैं। ऐसा ही मामला पठानकोट के गांव सीओटी से सामने आया है, जहां 28 वर्षीय युवक करण सिंह रोजी रोटी कमाने के लिए विदेश गया था, परंतु अब बेलारूस के जंगलों में लापता है। युवक की 15 मार्च को अपने परिवार से आखिरी बार बात हुई थी। इस संबंधी बातचीत करते हुए पीड़ित परिवार ने बताया कि उनके 3 बच्चे हैं, जिनमें से उनका बड़ा बेटा करण सिंह काम की तलाश में इस साल जनवरी के महीने में किसी एजेंट के माध्यम से स्पेन जाने के लिए मिला था। एजेंट ने उनसे 14 लाख रुपए की मांग एवं वादा किया था कि करण को सीधे रास्ते से स्पेन भेजा जाएगा। करण 10 जनवरी को स्पेन की फ्लाइट लेने के लिए दिल्ली हवाई अड्डे पहुंचा, लेकिन एजेंट ने करण सिंह एवं अन्य नौजवानों को दुबई उतरवा दिया। कुछ दिन दुबई रहने के पश्चात उन्हें दिल्ली वापस लाया गया, जहां से बस के जरिए लखनऊ भेज दिया। रघुनाथ सिंह ने बताया कि लखनऊ हवाई अड्डे से इन बच्चों को रूस भेज दिया गया एवं रूस से सभी नौजवानों को एक टैक्सी में बिठाकर बेलारूस के जंगलों में छोड़ दिया गया, जहां पर वे कई दिनों तक भटकते रहे। 15 मार्च 2023 को परिवार की करण के साथ आखिरी बातचीत हुई, जिस दौरान उसने बताया कि वे 4 दिनों से बिना कुछ खाए पिए भटक रहे हैं, जिसके बाद परिवार का करण से कोई संपर्क नहीं हो पाया। करण के साथ उसी के गांव के एक लड़के को वह सुरक्षा अधिकारियों ने पकड़कर वहीं एक कैंप में रख लिया है, लेकिन करण के बारे में अब तक कोई खबर नहीं मिल पाई। करण के पारिवारिक मेंबरों ने बताया कि अन्य लड़कियों से पता चला है कि बेलारूस के जंगल में करण उनसे बिछड़ गया था। परिवार ने केंद्र एवं पंजाब सरकार से गुहार लगाते हुए उनके बेटे को वापस लाने की अपील एवं ऐसे एजेंटों के सख्त कार्रवाई करने की मांग भी की है। दर्शना देवी पिंड सियोटी किन्ना 10 जनवरी की गेन करो, 11 जनवरी की दिते है पैसे, अही एक नंबर च लीते हैं, बोल रहे कि एक नंबर च लीने हैं, अगे रशिया तो कर्जा च बजाए, अगे टैक्सियां च पाए ते जंगल च छड्डी आए ना। उतों मुचे का फोन 15 मार्च की आया है कि ना भी 4 दिन होए नहीं, रोटी नहीं पानी सा कुछ नहीं मिले करता खाने की, तो बर्फ से चलाई रहा 100 किलोमीटर सगी कि ना ठंड च और कुछ नहीं है कि ना नहीं रोटी दे देनी पानी नहीं साढ़े नाल कोई भेजे अगे रशिया तो टैक्सियां पाए तो बस अगे जंगल च छे आया करण सिंह ना है मुड़े का करण सिंह ना है यही मांग करनी है बिनती है सरकार अगे बच्चे घर पजा दे और मंग अं कुछ नहीं मंगते सरकार को यही बिनती है साढ़े बच्चे घर पजा दे कु यही है साढ़े वास्ते भगवान ही ने कुछ जो सा बच्चा घर पुजी जाए यही भगवान है। मेरा नाम किरण है, मेरे भरा का नाम करण ठाकुर है, जो कि इस टाइम बेलारूस के जंगलों में लापता है। लास्ट गल 15 मार्च में होगी, जो कि बोल रहे कि 4 दिन हो गए भुखे पाने सू जंगलों में छड़ा होया, बर्फ के चलाए करते हैं नाल। अं यही कहना चाहते हैं कि जिन्नी जल्दी हो सके साढ़े भरा का पता लगे, यही बेनती है साड़ी सरकार अगे। मैं अशोक कुमार प्रधान एक्स सरपंच पिंड सिंहटी तो, मेरे पिंड का करण ठाकर तो मेरा बेटा अशमनी कुमार ये इतों अपना 10 जनवरी को घरों एजेंटा ने लीते ही अपना स्पेन जाने वास्ते, तो इन्हों अपना 1.5-2 महीने दुबई बिठा रखा, तो उस तो बाद इन्होंने फिर दोबारा घुमा फिरा के रशिया के रशिया तक फ्लैट करा के दोबारा वापसी उत्थे लीता, तो रशिया तो बाद इन्होंने टैक्सी के चला के तो बेलारूस जंगल के जाके बच्चे छड़ते, तो उतों फिर अपना बच्चे 15 मार्च में फोन आया ही करण ठाकर का
ਵੀ ਅਸੀਂ ਜੰਗਲਾਂ ਦੇ ਵਿੱਚ ਹਾਂ, ਹਾਲਾਤ ਖਰਾਬ ਹੈ, ਸਾਡੀ ਬਰਫ਼ ਸਾਡੇ ਪੈਰਾਂ ਲੱਗੀ ਦੀ ਹੈ, ਅਤੇ ਸਾਨੂੰ ਜਲਦੀ ਤੋਂ ਇੱਥੋਂ ਕਿਸੇ ਤਰੀਕੇ ਨਾਲ ਕਢਾਓ, ਸਾਨੂੰ ਨਾ ਕੁਛ ਖਾਣ ਨੂੰ ਹੈ ਨਾ ਪੀਣ ਨੂੰ ਹੈ, ਭੁੱਖੇ ਭਾਣੇ ਅਸੀਂ। ਅਤੇ ਉਸ ਤੋਂ ਬਾਅਦ ਫਿਰ ਅਸੀਂ ਦੌੜਦੇ ਭੱਜਦੇ ਰਹੇ, ਪਰੇਸ਼ਾਨ ਹੋ ਗਏ ਸਾਰੇ ਹੀ। ਏਜੰਟਾਂ ਨੂੰ ਫੋਨ ਕਰੀ, ਏਜੰਟ ਕਹਿੰਦੇ ਕੋਈ ਗੱਲ ਨਹੀਂ, ਚਿੰਤਾ ਮਤ ਕਰੋ, ਅਸੀਂ ਬੱਚਿਆਂ ਨੂੰ ਜਿਹੜਾ ਇਹ ਕਰਦੇ ਹਾਂ। ਜਦੋਂ ਉਸ ਤੋਂ ਬਾਅਦ ਗੱਲ ਹੋਣ ਤੋਂ ਬਾਅਦ ਦੂਸਰੇ ਦਿਨ ਸ਼ਾਮ ਨੂੰ ਏਜੰਟਾਂ ਨੇ ਵੀ ਆਪਣੇ ਸਵਿੱਚ ਆਫ ਕਰ ਲਏ। ਅਤੇ ਫਿਰ ਉਸ ਤੋਂ ਬਾਅਦ ਮੇਰੇ ਬੇਟੇ ਅਸ਼ਵਨੀ ਕੁਮਾਰ ਦਾ ਫੋਨ ਆਇਆ ਵੀ ਮੈਂ ਲਤੀਵੀਆ ਕੈਂਪ ਦੇ ਵਿੱਚ ਹੈ। ਉੱਥੋਂ ਜਦੋਂ ਰਾਤ ਨੂੰ 11:30 ਉੱਥੇ ਅਫਸਰ ਨੇ ਫੋਨ ਕਰਾਇਆ ਘਰ, ਵੀ ਆਪਣੇ ਘਰੋਂ ਆਪਣੇ ਡਾਕੂਮੈਂਟ ਮੰਗਵਾਏ ਉਹਨਾਂ ਨੇ, ਵੀ ਆਪਣੇ ਡਾਕੂਮੈਂਟ ਮੰਗਵਾਇਆ, ਆਧਾਰ ਕਾਰਡ, ਪੈਨ ਕਾਰਡ, ਜੋ ਵੀ ਪਾਸਪੋਰਟ ਦੀ ਕਾਪੀ ਸੀ ਸਾਡੇ ਕੋਲੋਂ, ਅਸੀਂ ਰਾਤ ਨੂੰ ਭੇਜਤੀ। ਅਤੇ ਬੱਚਾ ਜਿਹੜਾ ਅਸ਼ਵਨੀ ਕੁਮਾਰ ਹੈ ਮੇਰਾ ਬੇਟਾ, ਉਹ ਆਪਣਾ ਲਤੀਵੀਆ ਕੈਂਪ ਦੇ ਵਿੱਚ ਹੈ, ਉਹਦੇ ਨਾਲ ਇੱਕ ਪ੍ਰਭਜੋਤ ਮੁੰਡਾ ਬਟਾਲੇ ਦਾ, ਉਹ ਵੀ ਲਤੀਵੀਆ ਕੈਂਪ ਦੇ ਵਿੱਚ ਹੈ। ਇਹ ਦੋ ਜਣੇ ਲੱਭ ਕੇ ਦੇਣ। ਅਤੇ ਜਿਹੜਾ ਕਰਨ ਠਾਕਰ ਹੈ, ਉਹ ਅੱਜ ਤੱਕ ਸਾਨੂੰ ਬਿਲਕੁਲ ਨਹੀਂ ਲੱਭਿਆ ਹੈ, ਘਰ ਦੇ ਉਹਦੇ ਬਹੁਤ ਪਰੇਸ਼ਾਨ, ਨਾ ਉਹਦੀ ਕੋਈ ਗੱਲਬਾਤ 15 ਮਾਰਚ ਤੋਂ ਬਾਅਦ। ਅਤੇ ਅਸੀਂ ਸੈਂਟਰ ਸਰਕਾਰ ਅੱਗੇ ਅਤੇ ਪੰਜਾਬ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਵੀ ਬੱਚਾ ਜਿਹੜਾ ਕਰਨ ਠਾਕਰ ਹੈ, ਉਹਨੂੰ ਵੀ ਲੱਭਿਆ ਜਾਏ ਉੱਥੇ ਕੈਂਪਾਂ ਦੇ ਵਿੱਚ। ਅਤੇ ਹੋ ਸਕਦਾ ਹੋਸਪਿਟਲ ਹੋਏ ਪੈਰਾਂ ਦੀ, ਹਾਲਾਤ ਖਰਾਬ ਦੇ ਕਾਰਨ ਬਰਫ਼ ਲੱਗੀ ਦੀ। ਅਤੇ ਮੰਗ ਕਰਦੇ ਹਾਂ ਵੀ ਉਹਨੂੰ ਲੱਭਿਆ ਜਾਏ ਅਤੇ ਮਾਪਿਆਂ ਨੂੰ ਕੋਈ ਸੁਨੇਹਾ ਪਜਾਇਆ ਜਾਏ। ਅਤੇ ਮੇਰਾ ਬੇਟਾ ਵੀ ਅਸ਼ਵਨੀ ਕੁਮਾਰ ਹੈ, ਉਹਨੂੰ ਵੀ ਲਤੀਵੀਆ ਕੈਂਪ ਦੇ ਵਿੱਚੋਂ ਅੰਬੈਸੀ ਰਾਹੀਂ ਜਲਦੀ ਘਰ ਵਾਪਸ ਇੰਡੀਆ ਦੇ ਵਿੱਚ ਵਾਪਸ ਭਜਾਇਆ ਜਾਏ। ਅੰਬੈਸੀ ਨੂੰ PA ਦੇ ਰਾਹੀਂ, ਸ਼ਨੀ ਦਿਓਲ ਦੇ PA ਰਾਹੀਂ ਦੋ ਮੇਲਾਂ ਭੇਜੀਆਂ ਨੇ। ਮੇਲ ਦੇ ਵਿੱਚ ਵੀ ਉਹਨਾਂ ਨੇ ਜਵਾਬ ਦਿੱਤਾ ਹੈ ਵੀ ਬੱਚਾ ਤੁਹਾਡਾ ਅਸ਼ਵਨੀ ਕੁਮਾਰ ਜਿਹੜਾ ਹੈ ਅਤੇ ਪ੍ਰਭਜੋਤ, ਇਹ ਬੇਟਾ ਜਿਹੜਾ ਹੈ ਆਪਣਾ ਸਾਡੀ ਲਤੀਵੀਆ ਕੈਂਪ ਦੇ ਵਿੱਚ ਹੈ, ਤੁਸੀਂ ਆਪਣੀ ਅੰਬੈਸੀ ਕੋਲੋਂ ਜਿਹੜੀ ਹੈ ਉਹ ਕਾਰਵਾਈ ਕਰਾਓ ਅਤੇ ਅੰਬੈਸੀ ਜਿਹੜੀ ਹੈ ਜਲਦੀ ਤੋਂ ਜਲਦੀ ਇੰਡੀਆ ਵਾਪਸ ਕਰਾਏ। ਅਸੀਂ ਕਾਰਵਾਈ ਜਾਰੀ ਹੈ, ਵੈਸੇ PA ਨੇ ਕਰਵਾਈ ਦੀ ਹੈ ਕਾਰਵਾਈ, ਲੇਕਿਨ ਜਿਹੜਾ ਕਰਨ ਠਾਕਰ ਹੈ ਇਹਦੇ ਬਾਰੇ ਅੱਜ ਤੱਕ ਕੋਈ ਪਤਾ ਨਹੀਂ ਚੱਲਿਆ। ਇਹ ਅਸੀਂ ਸਰਕਾਰ ਅੱਗੇ, ਸੈਂਟਰ ਸਰਕਾਰ ਅੱਗੇ ਮੰਗ ਕਰਦੇ ਹਾਂ, ਪੰਜਾਬ ਸਰਕਾਰ ਅੱਗੇ, ਅਤੇ ਬੈਲਾਰੂਸ ਦੀ ਸਰਕਾਰ ਨੂੰ ਅਪੀਲ ਕੀਤੀ ਜਾਏ, ਉਦੋਂ ਜੰਗਲਾਂ ਦੇ ਹੋਸਪਿਟਲਾਂ ਦੇ ਵਿੱਚ, ਕੈਂਪਾਂ ਦੇ ਵਿੱਚ ਉਹਨਾਂ ਨੂੰ ਲੱਭਿਆ ਜਾਏ। ਹੋ ਸਕਦਾ ਕਰਨ ਠਾਕਰ ਜਿਹੜਾ ਉੱਥੇ ਕਿਤੇ ਮਿਲਾਪ ਹੋ ਜਾਏ ਹੋਸਪਿਟਲ ਦੇ ਵਿੱਚ। ਇੰਨਾ ਹੀ। ਮੈਂ ਬਾਬਾ ਦਾ ਸਰਪੰਚ, ਪਿੰਡ ਸਿਉਂਟੀ ਦਾ ਸਰਪੰਚ ਹੈ, ਅਤੇ ਇਹ ਬੇਟਾ 10 ਜਨਵਰੀ ਨੂੰ ਬਾਹਰਲੀ ਕੰਟਰੀ ਜਾਣ ਵਾਸਤੇ ਜੈਂਟ ਦੇ ਘਰ ਗਿਆ। ਜੈਂਟ ਦੇ ਘਰ ਜਾ ਕੇ ਪੈਸੇ ਪੂਸੇ ਜੋ ਵੀ ਦਿੱਤੀ, ਪੇਮੈਂਟ ਇਹਨਾਂ ਦਿੱਤੀ, ਉਹਦੇ ਬਾਅਦ ਉਹਨਾਂ ਨੇ ਬਿਆਨ ਲਏ ਵੀ ਅਸੀਂ 1 ਨੰਬਰ ਦੇ ਵਿੱਚ, 2 ਨੰਬਰ, 1 ਨੰਬਰ ਦੇ ਵਿੱਚ ਇਹਨਾਂ ਨੂੰ ਭੇਜ ਰਹੇ ਹਾਂ। 1 ਨੰਬਰ ਦੇ ਵਜਾ 10 ਜਨਵਰੀ ਦਾ ਆਏ, ਜੰਗਲਾਂ ਦੇ ਵਿੱਚ ਉੱਥੇ ਘੁੰਮੇ ਦਿਨ ਪੁਰਤਗਾਲ। 15 ਮਾਰਚ ਨੂੰ ਇਹਦਾ ਫੋਨ ਆਇਆ, ਬੇਟੇ ਦਾ ਕਰਨ ਸਿੰਘ ਠਾਕਰ ਦਾ ਫੋਨ ਆਇਆ ਵੀ ਮੈਂ 4 ਦਿਨ ਹੋ ਗਏ ਨੇ ਭੁੱਖਾ ਬਣਾ ਆ ਅਤੇ ਸਾਡੀ ਹਾਲਾਤ ਖਰਾਬ ਹੈਗੇ। ਉਹਦੇ ਬਾਅਦ ਇਹਦਾ ਕੋਈ ਫੋਨ ਨਹੀਂ ਆਇਆ। ਦੂਸਰਾ ਬੇਟਾ ਜਿਹੜਾ ਅਸ਼ਨੀ ਕੁਮਾਰ ਹੈਗਾ, ਉਹਦਾ ਉਸ ਤੋਂ 15 ਮਾਰਚ ਤੋਂ ਪਹਿਲੇ ਪਤਾ ਲੱਗ ਗਿਆ, ਥੋੜ੍ਹਾ ਕਿਤੇ ਉਹ ਪੁਲਿਸ ਦੇ ਅਰੈਸਟ ਹੋ ਗਿਆ ਜਾਂ ਕੈਂਪਾਂ ਜਾਂ ਆਰਮੀ ਦੇ ਕੈਂਪਾਂ ਦੇ ਵਿੱਚ ਉਹਦਾ ਪਤਾ ਲੱਗ ਗਿਆ। ਉਹ ਵੀ ਉਹਦੀ ਹਾਲਾਤ ਖਰਾਬ ਹੈ, ਉਹਦੀ ਵੀ ਬਰਫ਼ ਲੱਗੀ, ਉਹਨੂੰ ਵੀ ਬਰਫ਼ ਲੱਗੀ ਹੋਈ ਹੈ, ਅਤੇ ਇਹਦਾ ਤਾਂ ਕੋਈ ਪਤਾ ਹੀ ਨਹੀਂ ਹੈਗਾ ਵੀ ਜੰਗਲਾਂ ਦੇ ਵਿੱਚ ਹੈ ਜਾਂ ਕਿੱਥੇ ਹੈਗਾ, ਕੋਈ ਪਤਾ ਨਹੀਂ। ਜੇ ਅਗਰ ਸਰਕਾਰ ਨੂੰ ਪਤਾ ਕਰੇ, ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਜਿਹੜੀ ਵੀ ਹੈ, ਜਿਸ ਤਰ੍ਹਾਂ ਵੀ ਹੋਏ ਡਰੋਨ ਰਾਹੀਂ ਕਿਸੇ ਤਰੀਕਾ ਅੰਬੈਸੀ ਨੂੰ ਕਹਿ ਕੇ ਅਤੇ ਇਹਦਾ ਪਤਾ ਕੀਤਾ ਜਾ, ਕਰਨ ਸਿੰਘ ਠਾਕਰ ਦਾ ਪਤਾ ਕੀਤਾ ਜਾ, ਅਤੇ ਜਲਦੀ ਤੋਂ ਜਲਦੀ ਜਿਹੜੇ ਆ ਉਹ ਘਰਦਿਆਂ ਨੂੰ ਮੈਸੇਜ ਮਿਲਣਾ ਚਾਹੀਦਾ, ਕੋਈ ਤਾਂ ਕੋਈ ਖੁਸ਼ੀ ਦਾ। ਅਸੀਂ ਪਰਮਾਤਮਾ ਦੇ ਅੱਗੇ ਗੁਹਾਰ ਲਾਉਂਦੇ ਹਾਂ ਵੀ ਇਹਨਾਂ ਬੱਚਾ ਜਿਹੜਾ ਸੇਫ ਸਾਈਡ ਹੋਵੇ, ਜਿੱਥੇ ਵੀ ਹੋਵੇ ਚਲੋ ਤੰਦਰੁਸਤ ਚਾਹੀਦਾ, ਬਿਮਾਰ ਹੋਵੇ ਜਾਂ ਕੁਛ ਵੀ ਹੋਵੇ ਇਹਦਾ ਪਤਾ ਲੱਗਣਾ ਚਾਹੀਦਾ ਵੀ ਹੈ ਕਿੱਥੇ ਹੈ। ਇਹਦੇ ਮਾਂ ਪਿਓ ਬਹੁਤ ਪਰੇਸ਼ਾਨ ਹੈਗੇ ਆ, ਜਿਨ੍ਹਾਂ ਨੂੰ ਅੱਜ ਦਿਨ ਤੱਕ ਕੋਈ ਪਤਾ ਨਹੀਂ ਚੱਲਿਆ ਇਹਦਾ। ਦੂਸਰਾ ਬੇਟਾ ਜਿਹੜਾ, ਉਹਦੇ ਵੀ ਆਉਣ ਦੇ ਚਾਂਸ ਹੈਗੇ ਆ, ਚਲੋ ਉਹਦਾ ਇਲਾਜ ਚੱਲ ਰਿਹਾ, ਜਦੋਂ ਵੀ ਆਏਗਾ ਉਹ ਆ ਜਾਏਗਾ। ਐਸੇ ਬੇਟੇ ਦੀ ਹਾਲਾਤ ਜਿਹੜੀ ਬਹੁਤ ਖਰਾਬ ਹੈਗੇ, ਅਸੀਂ ਪਿੰਡ ਦੇ ਸਾਰੇ ਵਾਸੀ ਇਹ ਪਰਮਾਤਮਾ ਦਾ ਅੱਗੇ ਵੀ ਦੁਆ ਕਰ ਰਹੇ ਹਾਂ ਵੀ ਪਰਮਾਤਮਾ ਇਹਨਾਂ ਨੂੰ, ਇਹਨਾਂ ਦੇ ਬੱਚੇ ਦੀ ਖੈਰ ਜਿਹੜੀ ਇਹਨਾਂ ਦੀ ਝੋਲੀ ਦੇ ਵਿੱਚ ਤੰਦਰੁਸਤ ਪਾਈ, ਔਰ ਸਰਕਾਰ ਦੇ ਅੱਗੇ ਵੀ ਬੇਨਤੀ ਕਰ ਰਹੇ ਹਾਂ, ਸੈਂਟਰ ਸਰਕਾਰ ਅੱਗੇ ਵੀ, ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰ ਰਹੇ ਹਾਂ। ਅਤੇ ਉੱਥੇ 2 ਵਾਰੀ ਮੇਲਾਂ ਵੀ ਪਾਈਆਂ ਨੇ PA ਸਾਹਿਬ ਨੇ, ਸਨੀ ਦਿਓਲ ਦੇ PA ਸਾਹਿਬ ਨੇ ਮੇਲਾਂ ਵੀ ਪਾਈਆਂ, ਪਰ ਮੇਲਾਂ ਦਾ ਕੋਈ ਜਵਾਬ ਜਿਹੜਾ ਉਹ ਆਇਆ, ਪਰ ਉਸ ਜਵਾਬ ਦੇ ਵਿੱਚ ਅਜੇ ਇਹ ਨਹੀਂ ਪਤਾ ਚੱਲਿਆ ਵੀ ਕੋਈ ਕਿੱਥੇ ਹੈ ਕਿੱਥੇ ਨਹੀਂ ਹੈ। ਅੰਬੈਸੀ ਢੂੰਡ ਰਹੇ ਨੇ, ਅੰਬੈਸੀ ਲੱਭ ਰਹੇ ਨੇ ਬਾਰ ਬਾਰ, ਲੇਕਿਨ ਪਤਾ ਨਹੀਂ ਚੱਲ ਰਿਹਾ ਵੀ ਬੇਟਾ ਕਿੱਥੇ ਹੈਗਾ। ਮਾਮੂਨ ਰੋਡ, ਪਠਾਨਕੋਟ, ਕੰਟੈਕਟ ਅਸ ਓਨ 9540006111 3